अपने बल बूते ते सेल्फ मेड बनिए, तुसी मर दो। लड़ाई करनी होवे बंदा मारना है तो तुसी जाके खड़ जाने हो कृपाना टकुए लेके, ते असी मरदा इत्थे तुहाडी मर्दानगी कित्थे जांदी है कि तुसी रो धो के प्लस टू कर दिओ ते आईलेट्स नूं करते हुंदी चाहते हो ਮੈਂ ਸਾਹਿਬ ਗੱਲ ਇਹ ਆ ਵੀ ਇਹਨਾਂ ਗੱਲ ਚੱਕਰ ਇਹ ਹੋਇਆ ਵੀ ਇਹਨਾਂ ਨੂੰ ਪਤਾ ਹੀ ਨੀ ਵੀ ਕਰਨ ਕੀ ਪਿਆ। ਸ਼ੁਰੂ ਤੋਂ ਵਿਚਾਰਾ ਨਾ ਪਜਲ ਜਿਹਾ ਆ ਰਹੇ ਯਾਰ, ਪਤਾ ਸਾਰੇ ਇਹਦੇ ਪੈਸੇ ਜਿਹੜੇ ਨਾ 1,20,000 ਆ ਜਿਹੜੀ ਉਹਦੇ ਕੋਲ ਸਲਿੱਪ ਆ। ਬਾਕੀ ਹੋਰ ਕਿੱਦਾਂ ਲੈ ਲੂਗਾ ਉਸ ਦੇ ਕੋਲ, ਕਿੱਦਾਂ ਪ੍ਰੂਵ ਕਰ ਲਓ? ਨਾ ਇਹਦੇ ਕੋਈ ਵਿਆਹ ਦੀ ਫੋਟੋ ਵੀ ਨਹੀਂ ਹੋਣੀ ਮੇਰੇ ਸਾਹ ਨਾਲ, ਵਿਆਹ ਦੀ ਫੋਟੋ ਹੈਗੀ ਨਹੀਂ ਕਿੱਥੇ ਮਾਰਿਆ ਭਲਾ ਤੁਸੀਂ? ਵਿਆਹ ਦੀ ਹੈਗੀਆਂ ਵੀਰ। ਓਕੇ, ਵਿਆਹ ਦੀ ਫੋਟੋ ਕਰਨਗੇ ਕੀ? ਪਾਸਪੋਰਟ ਤੇ ਵੀ ਨਾਂ ਚੜਿਆ ਵਾ ਜੀ ਮੁੰਡੇ ਦਾ, ਕਿਉਂਕਿ ਪਾਸਪੋਰਟ ਤੇ ਨਾਂ ਚੜਿਆ। 1,20,000 ਨਾਲੋਂ ਇਹ ਵੀ ਤੁਸੀਂ ਆਪਾਂ ਨੂੰ ਨੋਟ ਕਰਨੀ ਚਾਹੀਦੀ ਹੈ। ਗੁੱਡੀ ਮੁੱਕਰੀ ਗਈ, ਕਹਿੰਦੀ ਇਹ ਮੇਰਾ ਘਰ ਵਾਲਾ ਹੀ ਹੈਣੀਗਾ, ਕਿਉਂਕਿ ਪਰ ਪਾਸਪੋਰਟ ਤੇ ਨਾਂ ਚੜਿਆ, ਮੈਰਿਜ ਸਰਟੀਫਿਕੇਟ ਆ। ਪਰ ਪਾਸਪੋਰਟ ਤੇ ਹਾਂ ਬਸ ਫੇਰ ਤਾਂ ਮੁੰਡੇ ਦੇ ਪੈਸੇ ਘੱਟ ਲੱਗੇ ਹੋ ਸਕਦੇ ਆ, ਪਰ ਉਹਦਾ ਰਿਸ਼ਤਾ ਤਾਂ ਸੀਗਾ ਨਾ 7 ਸਾਲ, ਮੁੰਡੇ ਨੇ ਵੀ ਦਿੱਤੇ। ਜੇ 7 ਸਾਲ ਆ ਕਿਸੇ ਕੁੜੀ ਨੂੰ ਯੂਜ਼ ਕੀਤਾ ਹੁੰਦਾ ਕਿਸੇ ਮੁੰਡੇ ਨੇ, ਫਿਰ ਮੈਨੂੰ ਲੱਗਦਾ ਸਾਡਾ ਸਮਾਜ ਥੋੜਾ ਜਿਹਾ ਹੋਰ ਨਜ਼ਰੀਏ ਨਾਲ ਵੇਖਦਾ। ਮੁੰਡਾ 7 ਸਾਲ ਯੂਜ਼ ਹੋਇਆ, ਇਹ ਵੀ ਇੱਕ ਪੁਆਇੰਟ ਆ। मोहब्बत भज गए और इन डुब गए, तुहानू होश ही नहीं। हां तुसी कसूर तुहाडे मां दा भी आ, पे दे भी आ, जिन्होंने उन्होंने अपनी जिंदगी की जिम्मेवारी नहीं निभाई। थोड़े घर में भी धियां आ, थोड़े घर में भी भैणा सी, थोड़ी माँ पेर चाहिए सगा कि बगानी कुड़ी एक एक हफ्ता ब्याह तो पहले रही क्यों रही है। हाँ जी, अगली कॉल प्लीज, नंबर 4 कॉल की कहना चाहते हो? बस सर सत्या जी, प्रोसीड करो सर। मैं एक गल कहनी चाहता सी कि होया तो ना धक्का गा, बट जे देखा जाए एक तो पजल होया, कंफ्यूज होया कि करना की नहीं करना। बाकी ये कहना मैं जमीन बेची है जी, है ना, उसके वास्ते ने कैश दिता, पर मैं लगता मोदी जो का इंडियन गवर्नमेंट आया गा कि कोई कैश नहीं रख सकता, इतना प्रॉपर्टी दे नहीं सकता जी। पहली गल यह है कि तुम 5,00,000 बैंक वाले लेंदे नहीं पैसे एट ए टाइम, यू कैन डिपॉजिट मोर देन 50,000 रुपीज, कुछ इदा आ सर। अगली कॉल प्लीज, ओपिनियन सुन लो। अगली कॉल प्लीज, नंबर 6 कॉल लाइन थे आप जी। हेलो सर, सीकर बस की कोरा गल कर रहा जी। जी बस की मेरे हिसाब से कुड़ी खड़ी है जी, फैसला करोगे सच हक करोगे, सलूट है बासी साहब, सत श्री अकाल। नेक्स्ट कॉल प्लीज, नंबर 6 मिस्टर ऑयल लाइन से हो। हां जी सत श्री अकाल, सॉरी सारे स्टाफ नूं जी। अच्छा बेनती यह है भी वीर शरणजीत की भी बहुत वड्डी गलती है, मां बाप की उतों ज्यादा, क्योंकि इहदे मां बाप ने लुको रखिया लोगों तो, कुड़ी के मां बाप तो भी लुको रखिया भी तुहाडी कुड़ी साडे आके घर रहिंदी है। गलती गल ब्याह तो पहला हफ्ता हफ्ता रहिंदी रही है कि शरणजीत की सिस्टर जे जाके किसी के घर रहिंदी, इहनां नूं चंगा लगता जां ते मां बाप नूं चंगा लगता? उन्होंने गल करनी चाहिए सी उहदे नाल, ठीक है। ये हर एक पासे सिर्फ बाहर जाण दे नाते दे नाल जो एड्डी वड्डी गलती कीती है, इन्हें धोखा खाधा, इन्हें धोखा नहीं कहा जा सकता जदों तक गजीत अपना पक्ष आके रखदी नहीं। बट असी नूं टाइम दित्ता, ओह लाइन कट गई है और असी दोबारा नहीं फोन करांगे हुण उहनूं। हां जी ओह कट रही है, पर बाद च जाके इहदे च ना कुछ होर स्टोरी च निकलूगा, ये राइट नहीं हैगा। पर जिड्डी वड्डी इहदी गलती आ
ਇਹ ਤੋਂ 4 ਸਾਲ ਕੁੜੀ ਛੋਟੀ ਆ, ਜਦੋਂ ਮੈਰਿਜ ਹੋਈ ਆ ਤਾਂ ਉਹਦੀ ਉਸ ਟਾਈਮ ਤੇ ਏਜ ਕੀ ਹੋਊਗੀ? ਇੱਕ 4-5 ਦਿਨ ਪਹਿਲਾਂ ਆਪਣੀ ਸਟੋਰੀ ਜਿਹੜੀ ਮਰਿੰਡੇ ਦੇ ਬੌਂਸਰ ਦੀ ਸੀ, ਉਹ ਵੀ ਸੇਮ ਸੀ, ਉਹ ਮਾਈਨਰ ਕੁੜੀ ਨਾਲ ਰਿਲੇਸ਼ਨ ਬਣਾਏ, ਬਾਅਦ ਚੋਂ ਕਹਿੰਦਾ ਵੀ ਉਹਦੇ ਬਾਰੇ ਬੋਲਿਆ ਵੀ ਕੁੜੀ ਬਹੁਤ ਜ਼ਿਆਦਾ ਮਤਲਬ ਸੈਕਸ ਪੱਖ ਸੀ, ਉਹਨੂੰ ਉੱਧਰ ਨੂੰ ਉਭਾਰਨ ਵਾਲਾ ਕੌਣ ਸੀ? ਉਹ ਤਾਂ ਸੀਨੀਅਰ ਸੀ ਉਹਦੇ ਨਾਲ, ਉਹਨੂੰ ਰੋਕਦਾ। ਇੱਥੇ ਵੀ ਗੁਰਜੀਤ ਨੂੰ ਰੋਕਣ ਦਾ ਫਰਜ਼ ਸ਼ਰਨਜੀਤ ਦਾ ਬਣਦਾ ਸੀ, ਨਾ ਕਿ ਗੁਰਜੀਤ ਦਾ। ਦੋਨੋਂ ਪੱਖ ਸੁਣੋ ਸਰ, ਓਕੇ। ਸ਼ਰਨਜੀਤ ਦਾ ਵੀ ਬਣਦਾ ਸੀ, ਸ਼ਰਨਜੀਤ ਦੀ ਮਾਂ ਦਾ ਵੀ ਤੇ ਪੇ ਦਾ ਬਣਦਾ ਸੀ। ਅਗਲੀ ਕਾਲ ਪਲੀਜ਼, ਨੰਬਰ 4 ਕਾਲਰ। ਹਾਂਜੀ, ਸਤਿ ਸ੍ਰੀ ਅਕਾਲ ਵਾਸੀ ਸਾਹਿਬ ਜੀ। ਇਸ ਤਰ੍ਹਾਂ ਮੈਨੂੰ ਤਾਂ ਇਹ ਲੱਗਦਾ ਵਾ ਕਿ ਜਿੱਥੇ ਸ਼ਰਨਜੀਤ ਜਿਹੜਾ ਉਹਦਾ ਕਸੂਰ ਹੈਗਾ, ਉਹ ਕਸੂਰ ਆ ਇਹ ਲੜਕੇ ਜਿਹੜੇ ਆ ਪੜ੍ਹਨ ਨੂੰ ਤਿਆਰ ਨੀ ਹੈਗੇ, ਤੇ ਫਿਰਦੇ ਸਾਰਾ ਦਿਨ ਮੋਟਰਸਾਈਕਲਾਂ ਲੈ ਕੇ ਮਾਂ ਪਿਓ ਦੇ ਸੰਗ ਚ ਲਾਉਂ ਦੇ ਕੇ, ਤੇ ਪੜ੍ਹਨ ਇਹਨਾਂ ਨੂੰ ਕਹੋ ਤੇ ਪੜ੍ਹ ਨਹੀਂ ਸਕਦੇ। ਇਹਨਾਂ ਦੀ ਆਪਣੀ ਕਮਜ਼ੋਰੀ ਆ। ਕੀ ਗੱਲ, ਇੱਕ ਵਾਰੀ ਫੇਲ ਹੋ ਜਾਣਗੇ, ਆਈਲੈਟਸ 4 ਵਾਰੀ ਹੋ ਜਾਣਗੇ, 10 ਵਾਰੀ ਹੋ ਜਾਣਗੇ, ਲੇਕਿਨ ਲੱਖਾਂ ਦੇ ਲੱਖ ਨਹੀਂ ਉਜੜਨਗੇ। ਤੁਸੀਂ ਸੈਲਫ ਮੇਡ ਬਣੋਗੇ, ਪ੍ਰਾਊਡ ਕਰੋਗੇ ਆਪਣੇ ਆਪ ਤੇ ਕੱਲ ਨੂੰ। ਤੁਸੀਂ ਕਿਉਂ ਲੋਕਾਂ ਦੇ ਪੈਰਾਂ 'ਚ ਡਿੱਗਦੇ ਹੋ ਤੇ ਲੋਕਾਂ ਦੀਆਂ ਧੀਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਦੇ ਹੋ ਤੇ ਆਪਣੀਆਂ ਵੀ ਜ਼ਿੰਦਗੀਆਂ ਖਰਾਬ ਕਰਦੇ ਹੋ? ਦੂਸਰੀ ਗੱਲ, ਕੁੜੀ ਦੇ ਮਾਂ ਪਿਓ ਦੀ ਇਹ ਗਲਤੀ ਆ, ਇਹਨਾਂ ਨੇ ਹੁਣ ਧੀਆਂ ਵੇਚਣੀਆਂ ਸ਼ੁਰੂ ਕਰਤੀਆਂ। ਪਹਿਲਾਂ ਜੰਮਦੀਆਂ ਮਾਰਨ ਲੱਗ ਕੇ ਜਿਹੜੀਆਂ ਕੋਈ ਜਿਉਂਦੇ ਜੀ ਬਚ ਗਈਆਂ ਉਹ ਹੁਣ ਉਹਨਾਂ ਨੂੰ ਵੇਚਣ ਲੱਗ ਪਿਆ ਕਿ ਥਾਂ ਥਾਂ ਤੁਸੀਂ ਉਹਨਾਂ ਨੂੰ ਵੇਚ ਕੇ ਪੈਸੇ ਇਕੱਠ ਕਰਕੇ ਜ਼ਿੰਦਗੀਆਂ ਬਣਾਉਂਦੇ ਸਿਰਫ ਕੈਨੇਡਾ ਆਉਣ ਵਾਸਤੇ ਕਿ ਅਸੀਂ ਸਾਰੀ ਫੈਮਿਲੀ ਜਾ ਕੇ ਕੈਨੇਡਾ ਬੈਠ ਜਾਈਏ। ਸ਼ਰਨਜੀਤ ਦੇ ਪੇਰੈਂਟਸ ਦੀ ਇਹ ਗਲਤੀ ਆ ਕਿ ਲੜਕੀ ਦੇ ਪੇਰੈਂਟਸ ਨਾਲ ਪਹਿਲਾਂ ਗੱਲ ਕਰਨੀ ਚਾਹੀਦੀ ਸੀ। ਕਿਉਂ ਕਿਸੇ ਦੀ ਧੀ ਬਗਾਨੀ ਆਪਣੇ ਘਰ ਹਫ਼ਤਾ ਤੁਸੀਂ ਰੱਖਦੇ ਰਹੇ ਹੋ? ਕੀ ਹੱਕ ਸੀ ਤੁਹਾਨੂੰ? ਤੁਸੀਂ ਧੀਆਂ ਵਾਲੇ ਨਹੀਂ ਹੈਗੇ? ਉਹਨੂੰ ਕਹਿੰਦੇ ਧੀ ਆਪਣੇ ਘਰ ਰਹਿ, ਆਪਣੇ ਪੇਰੈਂਟਸ ਨਾਲ ਗੱਲ ਕਰ। ਮਾਈਨਰ ਸੀ ਵਾਲੀ ਕੁੜੀ ਜਿਹੜੀ ਆ ਉਹ 18 ਸਾਲ ਦੀ ਨਹੀਂ ਸੀ ਉਸ ਵੇਲੇ। ਹਾਂ, ਫਿਰ ਦੇਖੋ ਇਹ ਮਾਈਨਰ ਸੀਗੀ, ਇਹ ਤੇ ਫਿਰ ਇਹਨਾਂ ਤੇ ਹੋਰ ਵੀ ਇੱਕ ਕੇਸ ਬਣਦਾ ਸ਼ਰਨਜੀਤ ਹੋਣਾ ਤੇ। ਕਿਵੇਂ ਤੁਸੀਂ ਮਾਈਨਰ ਕੁੜੀ ਨੂੰ ਵਲਗਰਾ ਸਕਦੇ ਹੋ ਕਿ ਤੂੰ ਸਾਡੇ ਘਰ ਆ ਕੇ ਰਹਿ? ਔਰ ਕੁੜੀ ਦੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਬੱਚੀ ਕਿੱਥੇ ਤੁਰੀ ਫਿਰਦੀ ਆ, ਕਿਉਂ ਨਹੀਂ ਹੋਇਆ ਹਫ਼ਤਾ, ਘਰੇ ਨਹੀਂ ਆਈ, ਕਿੱਥੇ ਆਇਆ ਇਸ ਵੇਲੇ? ਭੈਣ ਜੀ ਤੁਹਾਨੂੰ ਪਤਾ ਨਾ, ਮੈਂ ਪਹਿਲਾਂ ਦੱਸਿਆ ਸੀ ਨਾ ਇੱਕ ਗੱਲ, ਤੁਸੀਂ ਜਿਹੜੀ ਗੱਲ ਕੀਤੀ ਹੈ ਨਾ, ਮੈਂ ਪਹਿਲਾਂ ਦੱਸ ਚੁੱਕਾ ਕਿ ਪਿਤਾ ਦੇ ਜਿਹੜੇ ਬੂਟ ਕੱਸਦੇ ਆ ਅਤੇ ਜਿਹੜੇ ਸੰਤਾਨ ਆ, ਜਿਹੜੇ ਨਿਆਣੇ ਆ, ਬੱਚੇ ਆ, ਤਾਂ ਉਹ ਟਾਇਰ ਘਸਾਈ ਜਾਂਦੇ ਆਪਣੇ। ਇਹ ਸੱਚੀ ਗੱਲ ਹੈ ਕਿ ਜ਼ਿੰਦਗੀ ਦੇ ਵਿੱਚ ਇਹ ਬੱਚੇ ਕਰਦੇ, ਜੋ ਮੋਟਰਸਾਈਕਲ ਗੱਡੀਆਂ ਭਜਾਉਂਦੇ ਆ, ਨਠਾਉਂਦੇ ਆ ਇੰਡੀਆ 'ਚ ਅੱਗੇ ਪਿੱਛੇ, ਸਾਨੂੰ ਕੋਈ ਕੁੜੀ ਮਿਲ ਜਾਵੇ ਆਈਲੈਟ ਵਾਲੀ ਜਾਂ ਕੁੜੀ ਫਸਾ ਲਈਏ, ਸਾਡਾ ਕੰਮ ਹੋ ਜਾਵੇ, ਪੜ੍ਹਨਾ ਨਹੀਂ ਗਾ ਇਹਨਾਂ ਨੇ। ਹਾਂਜੀ, ਤੁਹਾਡੀ ਬੱਚੀ ਜੋ ਤੁਹਾਡੇ ਹੱਕ ਚ, ਤੁਹਾਡੇ ਕੋਲ ਅੱਖਾਂ ਦੇ ਸਾਹਮਣੇ ਨਹੀਂ ਹੈਗੀ, ਤੁਹਾਡੇ ਕੰਟਰੋਲ ਚ ਨਹੀਂ ਹੈਗੀ, ਤੁਸੀਂ ਬਾਹਰ ਭੇਜ ਕੇ ਦੂਸਰੇ ਕੰਟਰੀ ਦੇ ਵਿੱਚ, ਉਹਦੇ ਤੋਂ ਕੀ ਆਸ ਕਰ ਸਕਦੇ ਹੋ? ਬਹੁਤ ਇਸ ਤਰ੍ਹਾਂ ਦੀਆਂ ਸਟੋਰੀਜ਼ ਹੋ ਰਹੀਆਂ ਨੇ, ਇਹ ਲੋਕਾਂ ਨੇ ਧੰਦਾ ਬਣਾ ਲਿਆ ਹੈ, ਇੱਜ਼ਤ ਵੇਚਣੀ ਸ਼ੁਰੂ ਕਰ ਦਿੱਤੀ ਹੈ। ਇਹਨਾਂ ਪੰਜਾਬੀਆਂ ਨੂੰ ਸ਼ਰਮ ਨਹੀਂ ਰਹਿ ਗਈ ਬਿਲਕੁਲ ਕਿ ਅਸੀਂ ਕੀ ਚੀਜ਼ ਆ। ਅੱਛਾ ਭੈਣ ਜੀ, ਜਿਹੜੀਆਂ ਸਟੋਰੀਆਂ ਲੈ ਕੇ ਆਉਂਦੇ ਆ, ਜਸਟ ਗੇਮ, ਮੈਂ ਇਹ ਨਹੀਂ ਕਹਿੰਦਾ ਤੁਸੀਂ ਮੇਰੇ ਹੱਕ 'ਚ ਬੋਲੋ, ਕਿਉਂਕਿ ਮੈਨੂੰ 40 ਸਾਲ ਹੋ ਗਿਆ, ਮੈਨੂੰ ਤਾਂ ਲੋੜ ਨਹੀਂ ਮੇਰੇ ਕੋਲ ਹੱਕ 'ਚ ਬੋਲੇ, ਬਟ ਮੈਂ ਇਹ ਚਾਹੁੰਦਾ ਤੁਹਾਡੇ ਤੋਂ ਪੁੱਛਣਾ, ਕਦੇ ਕਦੇ ਰੈਂਡਮ ਚੈੱਕਅਪ ਕਰਦੇ ਅਸੀਂ, ਇਹ ਸਟੋਰੀਆਂ ਲਿਆਉਣ ਦੇ ਨਾਲ ਅਸੀਂ ਕੋਈ ਕਮਿਊਨਿਟੀ ਦਾ ਡੈਮੇਜ ਤਾਂ ਨਹੀਂ ਕਰਦੇ? ਨਹੀਂ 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 ਬਿਲਕੁਲ ਡੈਮੇਜ ਨਹੀਂ ਕਰਦੇ, ਤੁਸੀਂ ਕਮਿਊਨਿਟੀ ਨੂੰ ਅਵੇਅਰ ਕਰ ਰਹੇ ਹੋ। ਅਜੇ ਤੱਕ ਵੀ ਮੈਂ ਕਹਿੰਦੀ ਹਾਂ ਡੁੱਲੀਆਂ ਬੇਰਾਂ ਦਾ ਕਹਿੰਦੇ ਹੁੰਦੇ ਕੁਛ ਨੀ ਵਿਗੜਿਆ, ਜਿਹੜੇ ਹੋਰ ਪੇਰੈਂਟਸ ਨੇ ਇਸ ਤਰ੍ਹਾਂ ਕੁੜੀਆਂ ਨੂੰ ਭੇਜਦੇ ਜਾਂ ਮੁੰਡੇ ਜਿਹੜੇ ਕੁੜੀਆਂ ਮਗਰ ਇਉਂ ਲੱਗਦੇ ਨੇ ਤੇ ਪੈਸੇ ਉਜਾੜਦੇ ਨੇ, ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਆ ਕਿ ਤੁਹਾਡੇ ਸ਼ੋਅ ਦੇਖ ਕੇ ਕਿ ਨਹੀਂ ਅਸੀਂ ਆਪਣੇ ਬਲ ਬੂਤੇ ਤੇ ਸੈਲਫ ਮੇਡ ਬਣੀਏ। ਤੁਸੀਂ ਮਰਦ ਹੋ, ਲੜਾਈ ਕਰਨੀ ਹੋਵੇ, ਬੰਦਾ ਮਾਰਨਾ ਤਾਂ ਤੁਸੀਂ ਜਾ ਕੇ ਖੜ ਜਾਂਦੇ ਹੋ ਕਿਰਪਾਨਾਂ ਟਕੂਏ ਲੈ ਕੇ ਤੇ ਅਸੀਂ ਮਰਦਾਂ, ਅਸੀਂ ਮਰਦਾਂ। ਇੱਥੇ ਤੁਹਾਡੀ ਮਰਦਾਨਗੀ ਕਿੱਥੇ ਜਾਂਦੀ ਹੈ ਕਿ ਤੁਸੀਂ ਰੋਹ ਧੋ ਕੇ ਪਲੱਸ 2 ਕਰਦੇ ਹੋ ਤੇ ਇੱਕ ਆਈਲੈਟਸ ਨੂੰ ਘੱਟ ਹੁੰਦੀ, ਕਿਹੜਾ ਵੱਡਾ ਪਹਾੜ ਹੈ ਢਾਉਣਾ ਜਿਹੜਾ ਆਈਲੈਟਸ? ਭੈਣ ਜੀ, ਆਲਸ ਕਰਨੀ ਜਾਂ ਅੰਗਰੇਜ਼ੀ ਸਿੱਖਣੀ ਇਹ ਇੱਕ ਸਕਿੱਲ ਹੁੰਦੀ ਹੈ, ਬਾਕੀ ਆਪਾਂ ਟਕੂਏ ਕਿਰਪਾਨਾਂ ਵਾਲੀ ਗੱਲ ਮੈਨੂੰ ਵਾਜਬ ਨਹੀਂ ਲੱਗਦੀ। ਹਰ ਬੰਦੇ 'ਚ ਜੇ ਕਾਬਲੀਅਤ ਇਹ ਨਹੀਂ ਹੁੰਦੀ ਕਿ ਹਰ ਬੰਦਾ ਹੀ ਪੜ੍ਹ ਸਕੇ, ਜੇ ਸਾਰਾ ਸਮਾਜ ਇੱਕੋ ਜਿਹਾ ਹੋ ਜੇ ਤਾਂ ਇਹ ਦੁਨੀਆ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੋ ਜਾਣਾ। ਜੇ ਸਾਰਿਆਂ ਦਾ ਸੁਭਾਅ ਇੱਕੋ ਜਿਹਾ ਹੋ ਜੇ, ਸਾਰਿਆਂ ਦਾ ਖਾਣ ਪੀਣ, ਸਾਰਿਆਂ ਦੇ ਬੋਲਣ ਦਾ ਤਰੀਕਾ ਸਾਰਿਆਂ ਦਾ ਇੱਕੋ ਜਿਹਾ ਹੋ ਜੇ, ਫਿਰ ਵਿਭਿੰਨਤਾ ਸਮਾਜ ਦੇ ਵਿੱਚੋਂ ਖਤਮ ਹੋ ਜੂ। ਇਸੇ ਇਹੀ ਵਖਰੇਵਿਆਂ ਦੇ ਕਾਰਨ ਹੀ ਜਿਹੜਾ ਸਮਾਜ ਸਾਡਾ ਸੋਹਣਾ, ਇੱਦਾਂ ਹੀ ਇਹ ਤਾਲਮੇਲ 'ਚ ਚੱਲਦਾ ਗਾ, ਹੈ ਨਾ। ਬਾਕੀ ਇੱਕ ਬੰਦਾ ਦੂਜੇ ਦਾ ਹੌਸਲਾ ਲੈਂਦਾ ਹੀ ਰਹਿੰਦਾ, ਸੋਰੀ ਸਹਾਰਾ ਲੈਂਦਾ ਰਹਿੰਦਾ। ਮੇਰਾ ਜੀ ਬਸ ਸਭ ਕੰਟੀਨਿਊ ਕਰੋ, ਮੇਰਾ ਗਲਾ ਖਰਾਬ ਹੋਣ ਕਾਰਨ ਮੈਂ ਮੈਸੇਜ ਪ੍ਰੋਪਰ ਨਹੀਂ ਕਨਵੇ ਕਰ ਪਾ ਰਿਹਾ, ਪਰ ਹਰ ਬੰਦਾ ਹੀ ਜਿੰਨੇ ਆਪਾਂ ਇੱਥੇ ਆਏ ਹਾਂ, ਸਾਰੇ ਹੀ ਆਪਾਂ ਕਿਸੇ ਨਾ ਕਿਸੇ ਜ਼ਰੀਏ ਦੇ ਨਾਲ ਆਏ ਹਾਂ ਆਪਾਂ। ਮੈਨੂੰ ਨਹੀਂ ਲੱਗਦਾ ਕਿ ਜੇ ਕਿਸੇ ਮੁੰਡੇ ਤੋਂ ਆਲਸ ਨਹੀਂ ਹੁੰਦਾ, ਕਿਉਂਕਿ ਪਹਿਲਾਂ ਟ੍ਰੈਂਡ ਚੱਲਦਾ ਸੀ ਲੋਕਾਂ ਨੇ ਕੁੜੀਆਂ ਬਥੇਰੀਆਂ ਕੱਢੀਆਂ ਇੱਥੋਂ, ਜਿਹੜੇ PR ਮੁੰਡੇ ਸੀ ਉਹਨਾਂ ਨਾਲ ਵਿਆਹ ਕਰਾ ਕੇ, ਹੈ ਨਾ। ਜਦੋਂ ਕੋਈ ਦੋ ਰਿਸ਼ਤੇ ਜੁੜਦੇ ਆ ਜੀ, ਉਹਦੇ ਵਿੱਚ ਇਸੇ ਲਈ ਤਾਂ ਦੇਖਿਆ ਜਾਂਦਾ ਹੁੰਦਾ ਜੀ। ਜੀ ਜੀ ਕੈਰੀ ਓਨ ਕੈਰੀ ਓਨ।
जी बिल्कुल। सो थोड़ा जा इन्हां नूं आशकां नूं भी न्याणी उम्र दे नूं थोड़ा जा सोचना समझना पैना चाहिए। बाकी जे मुंडिया तो आलस नहीं हुंदा इहदे बिहाफ ते मुंडे दा कसूर नहीं गिणिया जा सकदा, क्योंकि बहुते मुंडे भी है जिहड़े कुड़ियां नूं इत्थे लै के आए है ना। इदां दा फिर एक समाज दे विच असमानता लिआउण वाली गल हो जूगी, क्योंकि कल इहदा इदां दा फिर विआह कराउण ही हट जाणगे लोक। असीं नैक्सट कॉल जावांगे, नंबर 2 कॉल लाइन 'ਤੇ ਹੋ। ਹਲੋ ਸਤਿ ਸ਼੍ਰੀ ਅਕਾਲ ਬਾਸੀ ਜੀ, ਅੱਜ ਤਾਂ ਵੇਟੇ ਬਹੁਤ ਕਰਾ ਰਹੇ ਆ। ਆਈ ਨੋ, ਬਟ ਮੈਂ ਕੋਸ਼ਿਸ਼ ਕਰਾਂ ਕਿ ਸਿਰ ਸਾਹਿਬ ਜਦੋਂ ਕਾਲਰ ਸੁਣਦੇ ਆਪਾਂ ਸਪੀਡ ਅਪ ਕਰੀਏ, ਸੌਰੀ ਫਾਰ ਦੈਟ, ਗੋ ਅਹੈਡ ਪਲੀਜ਼। ਅੱਛਾ ਚਲੋ ਬਾਸੀ ਜੀ, ਇੱਕ ਤਾਂ ਦੋ ਗੱਲਾਂ ਆ ਕਰਨੀਆਂ, ਤੇ ਇੱਕ ਤਾਂ ਹੈਗੀ ਜਦੋਂ ਇਹਨਾਂ ਦੀ ਜਿਹੜੀ ਪਰਸਨਲ ਲਾਈਫ ਸੀ ਪਹਿਲਾਂ ਵਿਆਹ ਤੋਂ ਜਾਂ ਬਾਅਦ 'ਚ, ਆਪਣੀ ਇੰਡੀਅਨ ਕੰਸਟੀਟਿਊਸ਼ਨ ਸਾਨੂੰ ਆਜ਼ਾਦੀ ਦਿੰਦੀ ਹੈ ਕਿ ਅਸੀਂ ਆਪਣੇ ਡਿਸੀਜਨ ਆਪ ਬਣਾਈਏ, ਤੇ ਆਪਾਂ ਸਮਾਜ ਤਾਂ ਚਲੋ ਜੋ ਮਰਜ਼ੀ ਕਹਿ ਸਕਦਾ। ਤੇ ਬਾਕੀ ਦੂਜੀ ਗੱਲ ਜਿਹੜੀ ਆਈਲੈਟ ਦੀ ਆ, ਉਹ ਹਰੇਕ ਸਿੱਧੂ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਆ ਕਿ ਹਰੇਕ ਬੰਦਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਹਰੇਕ ਬੰਦਾ ਅਨਪੜ੍ਹ ਨਹੀਂ ਹੁੰਦਾ, ਕਿਉਂਕਿ ਆਪਣਾ ਆਪਣੀ ਜੋ ਕੇਪੇਬਿਲਿਟੀ ਹੁੰਦੀ ਆ, ਹਰੇਕ ਉਹ ਬੰਦਾ ਦੇਖਦਾ ਕਿ ਮੇਰੇ ਲਈ ਕੀ ਚੰਗਾ ਤੇ ਕੀ ਮਾੜਾ, ਤੇ ਸਾਰੇ ਟਰਾਈ ਕਰਦੇ ਕਿ ਅਸੀਂ ਬੈਟਰ ਓਪਰਚੁਨਿਟੀ ਤੇ ਜੰਪ ਕਰੀਏ, ਕਿੱਦਾਂ ਵੀ ਕਰੀਏ, ਤੇ ਕਈ ਗਲਤ ਕੰਮ ਕਰਕੇ ਕਈ ਠੀਕ ਕਰਕੇ। ਇਹਦਾ ਇਹ ਮਤਲਬ ਨਹੀਂ ਕਿ ਸ਼ਰਨਜੀਤ ਨੇ ਜੋ ਕੀਤਾ ਗਲਤ ਕੀਤਾ, ਯੂਨੋ ਕੁਦਰਤੀ ਗੱਲ ਕਿ ਵੇਖਣ ਲਈ ਕੁਦਰਤ ਨੇ ਸਾਨੂੰ ਅੱਖਾਂ ਦਿੱਤੀਆਂ ਤੇ ਅਣਗੌਲੇ ਕਰਨ ਲਈ ਚਿਮਣੀਆਂ ਵੀ ਦਿੱਤੀਆਂ ਆ, ਪਰ ਮੱਟੀ ਵੀ ਦਿੱਤੇ ਆ। ਸੋ ਇਹ ਗੱਲ ਧਿਆਨ 'ਚ ਰੱਖੋ ਜ਼ਰੂਰ। ਨੈਕਸਟ ਕਾਲ ਪਲੀਜ਼, ਨੰਬਰ 3 ਕਾਲਰ, ਨੰਬਰ 3 ਕਾਲਰ ਲਾਈਨ 'ਤੇ ਹੋ। ਹਾਂਜੀ ਬਾਸੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ ਜੀ, ਕੈਰੀ ਓਨ ਪਲੀਜ਼। ਹਾਂਜੀ ਬਾਸੀ ਸਾਹਿਬ, ਮੈਂ ਇੱਦਾਂ ਕਹਿਣਾ ਸੀਗਾ ਜੀ, ਗਲਤੀ ਜਿੰਨਾ ਤੁਸੀਂ ਵੀ ਕਹਿਤਾ ਹਨਾ ਜੀ, ਗਲਤੀ ਤਾਂ ਜੀ ਮਾਂ ਪਿਓ ਦੀ ਹੈ ਜੀ, ਮੁੰਡੇ ਦੇ ਦੀ ਪਹਿਲਾਂ ਹਨਾ ਜੀ, ਇਹਨਾਂ ਨੇ ਰੱਖਣਾ ਨਹੀਂ ਚਾਹੀਦਾ ਸੀ ਜੀ, ਕੁੜੀ ਘਰੇ ਆਉਂਦੀ ਹੈ ਜੀ ਦੱਸਣਾ ਚਾਹੀਦਾ ਜੀ। ਤੇ ਦੂਜੀ ਗੱਲ ਤੁਸੀਂ ਬਾਸੀ ਸਾਹਿਬ ਦੇਖ ਲਓ ਵੀ ਅੱਜ ਕੱਲ੍ਹ ਆਪਣੇ ਪੰਜਾਬੀਆਂ ਦਾ ਹਾਲ ਕੀ ਹੋਇਆ ਗਈ, ਹੁਣ ਇਹ ਮੁੰਡੇ ਨੇ ਜੀ ਚਲੋ ਉਹਨੂੰ ਗੱਲ ਦੱਸਤੀ ਉਹਨਾਂ ਦੇ ਮਾਂ ਪਿਓ ਨੂੰ ਵੀ ਇੱਦਾਂ ਇੱਦਾਂ ਮੇਰੇ ਨਾਲ ਉਹ ਸੀ ਹਨਾ, ਤੇ ਉਹ ਕਹਿੰਦੇ ਜੀ 15 ਲੱਖ ਦੇ ਕੇ ਵੀ ਸਾਡੇ ਨਾਲ ਸੈਟਲਮੈਂਟ ਕਰ ਲੈ ਲੈ। ਇਹ ਬਾਸੀ ਸਾਹਿਬ ਜਾ ਕਿੱਧਰ ਨੂੰ ਰਿਹਾ ਜੀ? ਇਹ ਬਾਸੀ ਸਾਹਿਬ ਨਾਲੇ ਐਂ ਪੁੱਛਣਾ ਜੀ, ਇਹ ਕੁੜੀ ਕੈਨੇਡਾ ਹੀ ਵੀ ਜੀ, ਬਰੈਂਪਟਨ ਆਈ ਵੀ ਇਹ ਜੀ? ਚਲੋ ਐਨੀਵੇ, ਅਸੀਂ ਇਹਦੇ ਬਾਰੇ ਵਿੱਚ ਡਿਸਕਲੋਜ਼ ਨਹੀਂ ਕਰ ਸਕਦੇ, ਸਕੋ ਹੱਕ ਨਹੀਂ ਹੈ ਕਿੱਥੇ ਕਿੱਥੇ ਨਹੀਂ ਹੈ। ਅੱਛਾ ਜੀ, ਠੀਕ ਹੈ ਜੀ। ਅਗਲੀ ਕਾਲ ਪਲੀਜ਼, ਨੰਬਰ 6 ਕਾਲ ਲਾਈਨ ਤੇ ਹੋ। ਸਤਿ ਸ਼੍ਰੀ ਅਕਾਲ ਬਾਸੀ ਸਾਹਿਬ ਜੀ, ਅਸੀਂ ਕੁਝ ਸਪੈਸ਼ਲ ਸੰਦੇਸ਼ ਦੇਵਾਂਗੇ ਪਲੀਜ਼। ਮੈਨੂੰ ਗੱਲ ਸਮਝ ਨਹੀਂ ਆਈ, ਕਹਿੰਦੇ ਵੀ ਸਹੁਰਾ ਪਰਿਵਾਰ ਨੇ 8 ਲੱਖ ਫੀਸ ਭਰੀ ਆ, ਜੇ 8 ਲੱਖ ਫੀਸ ਭਰੀ ਆ ਨਾਲੇ ਉਹਨਾਂ ਨੂੰ ਦੱਸਿਆ ਨਹੀਂ, ਫਿਰ ਉਹ ਕੁੜੀ ਨੂੰ ਛੱਡਣ ਵੀ ਨਹੀਂ ਆਏ ਮਤਲਬ ਏਅਰਪੋਰਟ ਤੇ। ਤੁਸੀਂ ਲੇਟ ਆਨ ਕੀਤਾ ਕੁੜੀ ਨੂੰ ਜਲੰਧਰ ਬੱਸ ਸਟੈਂਡ ਤੇ, ਜਿੱਥੇ ਬੱਸਾਂ ਆਉਂਦੀਆਂ ਨੇ ਦਿੱਲੀ ਏਅਰਪੋਰਟ ਨੂੰ, ਉੱਥੇ ਤੱਕ ਮਾਂ ਬਾਪ ਡਰੋਪ ਕਰਨ ਚਲੇ ਗਏ, ਤੇ ਇਹ ਮੁੰਡਾ ਆਲਰੇਡੀ ਮਤਲਬ ਉੱਥੇ ਬੱਸ ਸਟੈਂਡ ਤੇ ਸੀਗਾ, ਤੇ ਉਸ ਤੋਂ ਬਾਅਦ ਇਹ ਬੱਸ ਵਿੱਚ ਬੈਠ ਗਿਆ। ਇਹ ਵੀ ਉੱਥੇ ਇਹਨਾਂ ਨੇ ਕੋਈ ਫੋਟੋ ਖਿਚਾਈਆਂ ਹੀ ਨਹੀਂ ਕਾਹਦੇ ਵਾਸਤੇ? ਇਕੱਠਿਆਂ ਦੇ ਪਰਿਵਾਰ ਦੇ ਕੁੜੀ ਦੇ ਪਰਿਵਾਰ ਨਹੀਂ, ਆਲਰੇਡੀ ਮੈਰਿਡ ਹੈ, ਫੋਟੋ ਖਿਚਾਉਣ ਦਾ ਕੋਈ ਮੈਟਰ ਨਹੀਂ ਕਰਦਾ, ਤੁਸੀਂ ਗੱਲ ਨਹੀਂ ਸਮਝਦੇ, ਇਹਨਾਂ ਨੇ ਤਾਂ ਵਿਆਹ ਕਰਾਇਆ ਹੋਇਆ ਸੀ ਆਲਰੇਡੀ। ਰਿਮੋਟ ਦੀ ਵਰਤੋਂ ਕੀਤੀ ਜਾਂਦੀ ਅਕਸਰ, ਕਿ ਹੁਣ ਬਹੁਤੇ ਕਿਸਮ ਦਾ ਦਰਵਾਜ਼ਾ ਵੀ ਕਹਿੰਦੇ ਨੇ ਕਿ ਰਿਮੋਟ ਨਾਲ ਜਿਹੜਾ ਉਹ ਖੋਲਣਾ ਚਾਹੁੰਦੇ ਆ। ਸੋ ਜ਼ਿੰਦਗੀ ਵਿੱਚ ਜਿਹੜੇ ਰਿਸ਼ਤੇ ਨਾਤੇ ਆ, ਸਾਰਾ ਕੁਛ ਕੀ ਆ, ਇਹ ਖਤਮ ਹੋ ਗਿਆ। ਹਰ ਇੱਕ ਵਿਅਕਤੀ ਚਾਹੁੰਦਾ ਆ ਕਿ ਸਾਡਾ ਲੜਕਾ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਚੱਲ ਜਾਵੇ, ਜਿਹੜੇ ਮਰਜ਼ੀ ਢੰਗ ਤਰੀਕੇ ਅਪਣਾਵੇ। ਔਰ ਬਹੁਤ ਵੱਡੀ ਅੱਜ ਦੇ ਪ੍ਰੋਗਰਾਮ ਵਿੱਚ ਮੈਂ ਹਰਟ ਹੋਇਆ ਇਸ ਗੱਲ ਤੋਂ ਕਿ ਜਿਹੜਾ ਲੜਕਾ ਆ ਇਹਦੇ ਮਾਂ ਬਾਪ ਨੂੰ ਚਾਹੀਦਾ ਸੀ, ਜਦੋਂ ਇੱਕ ਹਫ਼ਤਾ ਕੁੜੀ ਕੁਆਰੀ ਕੁੜੀ ਘਰ ਵਿੱਚ ਰਹਿੰਦੀ ਸੀ, ਆਣ ਕੇ ਡਜ਼ਨ ਮੈਟਰ ਕਿ ਉਹ ਪਰਿਵਾਰ ਦੇ ਨਾਲ ਸੌਂਦੀ ਸੀ, ਉੱਠਦੀ ਬੈਠਦੀ ਸੀ, ਪਰ ਕਿਸੇ ਦੀ ਬੇਗਾਨੀ ਧੀ ਸੀ, ਕੋਈ ਰਿਸ਼ਤਾ ਨਹੀਂ ਸੀ, ਨਾਤਾ ਸੀ, ਮਾਂ ਕਿਉਂ ਰੱਖਦੀ ਸੀ? ਸਿਰਫ ਲਾਲਚ ਛੁਪਿਆ ਹੋਇਆ ਕਿ ਸਾਡਾ ਮੁੰਡਾ ਕੈਨੇਡਾ ਚੱਲ ਜੂਗਾ, ਔਰ ਦੂਜੇ ਪਾਸੇ ਮੁੰਡਾ ਕਹਿ ਰਿਹਾ ਜੀ ਮੈਂ ਵਿਆਸ 'ਤੇ ਲਿਆਉਂਗਾ। ਪਰੂਫ ਹੈ, ਪੁਲਿਸ ਦਾ ਕੇਸ ਨਾ ਰਜਿਸਟਰ ਦਾ ਕਾਰਨ ਕਿ ਪੁਲਿਸ ਦੇ ਕੋਲ ਪਰੂਫ ਨਹੀਂ ਹੈ। ਜੇ ਮੇਰੇ ਕੋਲ ਪੁਲਿਸ, ਮੈਂ ਪੁਲਿਸ ਡਿਪਾਰਟਮੈਂਟ 'ਚ ਨਹੀਂ ਹੈ, ਮੈਂ ਇਨਵੈਸਟੀਗੇਟਰ ਹਾਂ ਔਰ ਇਨਵੈਸਟੀਗੇਟ ਕਰਦਾ, ਅਤੇ ਮੇਰੇ ਪਾਸ ਇੰਨੀ ਜਾਣਕਾਰੀ ਹੈ, ਇੰਨੇ ਸਾਲਾਂ ਦਾ ਐਕਸਪੀਰੀਅੰਸ ਬੋਲਦਾ ਹੈ ਕਿ ਕਿਵੇਂ ਇੱਕ ਪਰਚਾ ਰਜਿਸਟਰ ਹੋ ਸਕਦਾ। ਔਰ ਤੂੰ ਸ਼ਾਦੀ ਕੀਤੀ ਆ ਔਰ ਉਸ ਏਜ ਵਿੱਚ ਕੀਤੀ ਆ, ਔਰ ਇਹਦੇ ਉੱਪਰ ਬਹੁਤ ਸਾਰੇ ਚਾਰਜਸ ਜਿਹੜੇ ਆ, ਜੇ ਚਾਹੇ ਤਾਂ ਪੁਲਿਸ ਲਾ ਸਕਦੀ ਆ, ਔਰ ਇਹਦੇ ਉੱਪਰ ਚਾਰਜਸ ਕੀ ਲਾ ਸਕਦੀ ਆ, ਆਈ ਵਾਂਟ ਟੂ ਗੋ ਹੈਡ, ਮੈਂ ਉਹਦੇ ਬਾਰੇ ਵਿੱਚ ਨਹੀਂ ਗੱਲਬਾਤ ਕਰਨੀ ਚਾਹਾਂਗਾ। ਔਰ ਮੈਂ ਗੱਲਬਾਤ ਨੂੰ ਅੱਗੇ ਤੋਂ ਸਿਰਫ 2 ਮਿੰਟ ਦੇ ਵਾਸਤੇ ਤੁਹਾਡੇ ਕਲੋਜ਼ਿੰਗ ਰਿਮਾਰਕਸ ਕਿਸੇ ਦੇ ਹੈ, ਆਮ ਤੌਰ 'ਤੇ ਅਸੀਂ ਪੇਸ਼ ਕਰਦੇ ਹਾਂ, ਤੁਸੀਂ ਪਾਰਟੀਸਪੇਟ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਕਾਲ ਕਰ ਸਕਦੇ ਹੋ ਕਿ ਕਸੂਰ ਕਿਹਦਾ ਆ।
हूँ यह लड़का कह रहा कि चार महीने बाद ही मेरी वाइफ ने किसी के नाल इत्थे आण के दोस्ती पा ली तो मैनू छड़ दिता। शादीशुदा एक फ्रॉड है। और दूजे पासे और पुलिस नू केस दिता पर पुलिस ने केस दर्ज नहीं किया। खैर एनीवे सो तुसी पार्टिसिपेट करना चाहते हो। गुरजीत जिहड़ी है असी गलबात कीती है, दो बारी कॉल किया और लाइन ते आई है, उस तो बाद कर दिता, फिर दोबारा उन्हें कॉल किया। सो साहब कम टू माइक वन सैकेंड, आई वुड मेक श्योर कि असी कॉल किया कि उन्हें भी डायल किया अपन स्टूडियो में जा रही ਆਪਾਂ ਕਾਲ ਕੀਤਾ ਸੀ ਬਸ ਉਹਨਾਂ ਨੂੰ ਫਿਰ ਉਹਨਾਂ ਵੱਲੋਂ ਵੀ ਕੋਈ ਕਾਲ ਆਇਆ ਸਟੂਡੀਓ ਆਈ ਸੀ ਉਹਨਾਂ ਵੱਲੋਂ ਤਾਂ ਪਰ ਉਹ ਕੱਟੀ ਗਈ ਸੀ ਦੁਬਾਰੇ ਫਿਰ ਰੀਡਾਇਲ ਸਟੂਡੀਓ ਚੋਂ ਕੀਤਾ ਗਿਆ ਨੇ ਉਹਨਾਂ ਨੇ ਕਾਲ ਕੀਤੀ ਆਪਾਂ ਨੂੰ ਵੀ ਜੀ ਤਾਂ ਉਹਨੇ ਪਾਰਟਿਸਿਪੇਟ ਕਰਨ ਦੀ ਕੋਸ਼ਿਸ਼ ਕੀਤੀ ਆ ਜੀ ਪਰ ਉਹਨਾਂ ਨੇ ਕਿਹਾ ਕਿ ਅਸੀਂ ਡਰਾਈਵ ਕਰ ਰਹੇ ਹਾਂ ਜੀ ਸੋ ਗੁਰਜੀਤ ਕੌਰ ਜੇ ਤੁਸੀਂ ਅੱਜ ਨਹੀਂ ਕਾਲ ਕਰ ਸਕਦੇ ਤਾਂ ਕੱਲ੍ਹ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਅਸੀਂ ਇਨਵੀਟੇਸ਼ਨ ਦੇ ਰਹੇ ਹਾਂ ਤੁਸੀਂ ਆਪਣਾ ਪੱਖ ਪੇਸ਼ ਕਰ ਲਈ ਔਰ ਜੋ ਵੀ ਤੁਹਾਡੇ ਮਨ ਦੇ ਵਿੱਚ ਹੈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੁਹਾਡੀ ਅਸੀਂ ਰਿਸਪੈਕਟ ਕਰਦੇ ਹੋਏ ਤੁਹਾਡਾ ਅਸੀਂ ਪੱਖ ਜਾਣਨਾ ਚਾਹਾਂਗੇ ਇਸ ਸਟੋਰੀ ਵਨ ਸਾਈਡਡ ਨੂੰ ਅਸੀਂ ਅੱਜ ਕਲੋਜ਼ ਕਰ ਰਹੇ ਹਾਂ ਸੋ ਇਹ ਸ਼ਾਮ ਜੀ ਦਾ ਆਪਣਾ ਪੱਖ ਹੈ ਗੁਰਜੀਤ ਕੌਰ ਦਾ ਆਪਣਾ ਪੱਖ ਹੈ ਔਰ ਇਹ ਆਪ ਆਪਣੇ ਵਿਚਾਰ ਪੇਸ਼ ਕਰਨ ਲਈ ਇਸ ਸਟੋਰੀ ਨੂੰ ਅਸੀਂ ਓਪਨ ਰੱਖ ਰਹੇ ਹਾਂ ਸੋ ਅਸੀਂ ਕੀ ਕਹਿ ਰਹੇ ਹਾਂ ਕਿ ਕਿਸੇ ਵੀ ਹਾਲਤ ਵਿੱਚ ਵੱਧ ਤੋਂ ਵੱਧ ਲੋਕਾਂ ਦੇ ਮਨਾਂ ਵਿੱਚ ਅਸੀਂ ਬਿਠਾ ਦਈਏ ਜਿਹਨ ਦੇ ਵਿੱਚ ਕਿ ਭਾਈ ਫਰੋਡ ਨਾ ਕਰੋ ਬਹੁਤ ਵੱਡੀ ਗਲਤੀ ਜਿਹੜੀ ਤੁਹਾਡੇ ਸਾਹਮਣੇ ਹੈ ਹਾਂਜੀ ਨੰਬਰ ਫੋਰ ਕਾਲਰ ਕੀ ਕਹਿਣਾ ਚਾਹੁੰਦੇ ਸਟੋਰੀ ਬਾਰੇ ਨੰਬਰ 4 ਕਾਲਰ ਲਾਈਨ ਤੇ ਹਾਂਜੀ ਕਈ ਵਾਰੀ ਬਾਸੀ ਵੀਰ ਜੀ ਇਹ ਸੋਚ ਆਉਂਦੀ ਆ ਵੀ ਇੰਡੀਆ ਚ ਕਹਿੰਦੇ ਹੁੰਦੇ ਸੀ ਵੀ ਪੰਜਾਬ ਵਿੱਚ ਸਪੈਸ਼ਲੀ ਕਿ ਮਾਂ ਪਿਓ ਬੜੇ ਅਣਖੀ ਹੁੰਦੇ ਸੀਗੇ ਪਤਾ ਨੀ ਇੰਨੀ ਬੇਸ਼ਰਮੀ ਕਿੱਥੋਂ ਆ ਗਈ ਆ ਕੀ ਧੀਆਂ ਦੇ ਪੈਸੇ ਖਾਂਦੇ ਨੇ ਪਤਾ ਨੀ ਕੀ ਕੁਛ ਕਰਦੇ ਨੇ ਇਹਦੇ ਵਿੱਚ ਦੇਖੋ ਜਿਹੜਾ ਮੁੰਡਾ ਆ ਇਹਦੇ ਮਾਂ ਬਾਪ ਦਾ ਵੀ ਬਹੁਤ ਜ਼ਿਆਦਾ ਕਸੂਰ ਹੈ ਜਦੋਂ ਕੁੜੀ ਅਣਵਿਆਹੀ ਦੇਖੋ ਕੁੜੀ ਘਰ ਚੱਕੀ ਆ ਬੇਸ਼ੱਕ ਪਰ ਪਤਾ ਕੀ ਆ ਕਹਿੰਦੇ ਆ ਨਾ ਵੀ ਇੱਥੇ ਕੁੜੀਆਂ ਜ਼ਿਆਦਾ ਮੁੰਡੇ ਬੇਸ਼ਰਮ ਨੇ ਪਰ ਮੈਂ ਵੇਖਿਆ ਇੱਥੇ ਬੱਚੇ ਜ਼ਿਆਦਾ ਲੋਇਲ ਨੇ ਕਾਫੀ ਪਰਸੈਂਟ ਤੱਕ ਇੰਨੀ ਚੀਟਿੰਗ ਨਹੀਂ ਆ ਜਿੰਨੀ ਪੰਜਾਬ ਦੇ ਲੋਕ ਜਿਹੜੇ ਕੁੜੀਆਂ ਮੁੰਡੇ ਨਾ ਸ਼ੈਤਾਨ ਨੇ ਅੰਦਰੋਂ ਤੇ ਦੋ ਦੋ ਚਾਰ ਚਾਰ ਫੇਸ ਰੱਖ ਕੇ ਪਤਾ ਨੀ ਕੀ ਕੁਛ ਕਰਦੇ ਨੇ ਇੱਥੋਂ ਦੇ ਬੱਚਿਆਂ ਨੂੰ ਕਹਿ ਦਿੰਦੇ ਕਲਚਰ ਨੀ ਆ ਇਹ ਨੀ ਆ ਉਹ ਨੀ ਆ ਪਰ ਬੱਚੇ ਆਨੈਸਟ ਨੇ ਇੱਥੇ ਬੱਚੇ ਚੰਗੇ ਨੇ ਆਈ ਸੀ ਨੈਕਸਟ ਕਾਲ ਪਲੀਜ਼ ਨੰਬਰ 3 ਕਾਲਰ ਪਲੀਜ਼ ਤੁਸੀਂ ਕੋ ਪਾਰਟੀ ਕਰਨ ਚਾਹੁੰਦੇ ਰਿਸ਼ਪਾਲ ਦਾਸ ਜੀ ਦਾ ਇੱਕ ਬੁੱਢਵਨ ਬੈਂਕਟ ਹੈ ਜਿਸ ਵਿੱਚ 200 ਬੰਦੇ 2000 ਬੰਦੇ ਦੀ ਕਪੈਸਿਟੀ ਹੈ ਤੇ ਨਾਲ 70 ਕਮਰਿਆਂ ਦਾ ਹੋਟਲ ਵੀ ਹੈ ਇਹ 20-30 ਵਾਈਸ ਰੀਜ਼ੰਟ ਵੁਲੀਵਰਡ ਹਾਈਵੇ 27 ਦੇ ਕੋਲ ਕੋ ਪਾਰਟੀ ਕਰਨੀ 500-700 ਹਜ਼ਾਰ ਜਾਂ 2000 ਦੀ ਤਾਂ ਵੱਡਾ ਹਾਲ ਹੈ ਕਮਿਊਨਿਟੀ ਦਾ ਬੁੱਢਵਨ ਬੈਂਕਟ ਹੈ ਰਿਸ਼ਪਾਲ ਦਾਸ ਜੀ ਦਾ ਅਤੇ ਇੱਕ ਇਹਨਾਂ ਦਾ ਬ੍ਰਾਂਟਨ ਵਿੱਚ 410 ਅਤੇ ਸਟੀਲ ਦੇ ਕੋਲ ਡ੍ਰੀਮ ਕਨਵੈਨਸ਼ਨ ਸੈਂਟਰ ਹੈ 1300 ਬੰਦੇ ਦੀ ਕਪੈਸਿਟੀ ਵਾਲਾ 75 ਹੈਜ਼ਡਲ ਬੁਲੇਵਰਡ ਤੇ ਸੋ ਇਹ ਦੋ ਲਗਜ਼ਰੀ ਲੋਕੇਸ਼ਨਾਂ ਫੁੱਲੀ ਡੈਕੋਰੇਸ਼ਨ ਔਰ ਬੈਡਿੰਗ ਪਾਰਟੀ ਕੋਈ ਵੀ ਪਾਰਟੀ ਕਰਨੀ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ 4697-4700-43 ਤੇ ਸਾਡਾ ਹਵਾਲਾ ਦਿਓ ਤੇ ਪਾਰਟੀਆਂ ਬੁੱਕ ਕਰਨ ਲਈ ਇਹ ਹਾਲ ਬੁੱਕ ਕਰੋ ਦੋ ਹਾਲ ਨੇ ਅਤੇ ਨਾਲ ਹੀ ਇਹਨਾਂ ਦਾ 70 ਕਮਰੇ ਦਾ ਹੋਟਲ ਹੈ ਸੋ ਰਿਸ਼ਪਾਲ ਦਾਸ ਬੈਲਨੋ ਨੇ 4167-43-0003 ਤੇ ਕਾਲ ਕਰ ਸਕਦੇ ਹੋ ਨੰਬਰ 3 ਕਾਲਰ ਕੀ ਕਹਿਣਾ ਚਾਹੁੰਦੇ ਹੋ ਨੰਬਰ 3 ਕਾਲਰ ਲਾਈਨ ਤੇ ਆਪ ਜੀ ਅਸ਼ੀਲ ਬਾਸੀ ਸਾਹਿਬ ਜੀ ਬਾਸੀ ਸਾਹਿਬ ਮੈਂ ਇੰਨਾ ਕਹਿਣਾ ਜਿਹਦਾ ਜਿਹੜੀ ਆ ਕੁੜੀ ਹੈ ਬਾਸੀ ਸਾਹਿਬ ਲਾਈਨ ਡ੍ਰੌਪ ਕਰ ਦਿਓ ਜੀ ਅਸੀਂ ਆਪਣੇ ਸੋ ਦਰਸ਼ਕਾਂ ਦਾ ਸੀ ਜਦੋਂ ਤੁਸੀਂ ਗੱਲ ਕਰਦੇ ਹੋ ਨਾ ਰਾਈਟ ਵੇ ਗੱਲ ਕਰੇ ਕਿਉਂਕਿ ਸਾਡੇ ਕੋਲ ਸਮਾਂ ਨਹੀਂ ਹੈ ਕਿ ਇੰਨਾ ਅਸੀਂ ਸਮਾਂ ਤੁਹਾਡਾ ਵੇਸਟ ਕਰੀਏ ਤਾਂ ਅਸੀਂ ਆਪਣਾ ਵੀ ਟਾਈਮ ਖਰਾਬ ਕਰੀਏ ਔਰ ਅੰਤ ਦੇ ਵਿੱਚ ਮੈਂ ਇੱਕ ਮਿੰਟ ਦੇਵਾਂਗਾ ਕਿਸ ਨੂੰ ਲਾਈਨ ਨਹੀਂ ਮਿਲੀ ਤੁਸੀਂ ਆਪਣੇ ਮਨ ਦੇ ਵਿੱਚ ਆਪਣੀ ਪੜਾਸ ਕੱਢਣੀ ਚਾਹੁੰਦੇ ਹੋ ਸੋ ਇਹ ਗੁਰਜੀਤ ਕੌਰ ਜੇ ਨੇ ਛੋਟੀ ਉਮਰ ਦੇ ਵਿੱਚ ਲਵ ਮੈਰਿਜ ਕਰਾਈ ਅਤੇ ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ ਪਿਆਰ ਦੇ ਵਿੱਚੋਂ ਕਿਹਨੇ ਕੀ ਖੱਟਿਆ ਖੱਟਿਆ ਕਿਸੇ ਨੇ ਲਾਲ ਚੰਦ ਜਮਨਾ ਜਦ ਦਾ ਗੀਤ ਹੈ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਕਿਸੇ ਨੇ ਖੱਟਿਆ ਨਹੀਂ ਹੈ ਕਿਸੇ ਖੱਟਿਆ ਤਾਂ ਬਦਨਾਮੀ ਖੱਟੀ ਹੈ ਔਰ ਇੱਥੇ ਸ਼ਰਮਜੀਤ ਮੈਂ ਸਾਫ਼ ਸਪਸ਼ਟ ਕਰਨਾ ਚਾਹੁੰਦਾ ਪੁਲਿਸ ਤੁਸੀਂ ਕੰਪਲੇਂਟ ਕੀਤੀ ਹੈ ਪਰ ਪੁਲਿਸ ਨੇ ਤੁਹਾਡੇ ਤੇ ਐਕਸ਼ਨ ਨਾ ਲੈਣ ਦਾ ਕਾਰਨ ਤੁਸੀਂ ਜਾਣਦੇ ਹੋ ਕਿ ਤੁਹਾਡੇ ਪਾਸ ਕੋਈ ਪੁਖਤਾ ਪ੍ਰੂਫ ਨਹੀਂ ਹੈ ਜਦੋਂ ਕੋਰਟ ਵਿੱਚ ਪੁਲਿਸ ਜਾਵੇਗੀ ਤੁਹਾਡਾ ਕੇਸ ਲੈ ਕੇ ਤਾਂ ਪੁਲਿਸ ਕੀ ਪ੍ਰੋਸੀਡ ਕਰੇਗੀ ਸਾਡੇ ਪਾਸ ਆ ਪ੍ਰੂਫ ਨੇ ਜਿਸ ਕਰਕੇ ਤੁਹਾਨੂੰ ਅਰੈਸਟ ਕੀਤਾ ਆ ਔਰ ਕੁੜੀ ਵਾਲੇ ਅਰੈਸਟ ਕੀਤਾ ਚਾਰਜ ਲਾਏ ਨੇ ਇਹ ਹੁਣ ਤੁਸੀਂ ਸਮਝੌਤਾ ਕਰਨ ਦੀ ਕੋਸ਼ਿਸ਼ ਕਰੋ ਹੁਣ ਤੁਹਾਡੇ ਜਿਹੜੇ ਸੱਸ ਸਹੁਰਾ ਕੀ ਕਹਿ ਰਹੇ ਨੇ ਕੁੜੀ ਨੇ ਤੁਹਾਨੂੰ ਜਵਾਬ ਦਿੱਤਾ ਸਰ ਇੱਕ ਮੇਰੀ ਇੱਕ ਰਿਕੁਐਸਟ ਹੈ ਮੇਰਾ ਸਵਾਲ ਦਾ ਜਵਾਬ ਦਿਓ ਤੁਹਾਨੂੰ ਕੁੜੀ ਨੇ ਤੁਹਾਨੂੰ ਜਵਾਬ ਦਿੱਤਾ ਕਿ ਮੈਂ ਤੁਹਾਡੇ ਨਾਲ ਨਹੀਂ ਵਿਆਹ ਕਰਾਉਣਾ ਮੈਂ ਤਾਂ ਤੁਹਾਡੇ ਨਾਲ ਨਹੀਂ ਰਹਿਣਾ ਜੀ ਓਕੇ ਓਕੇ ਸੋ ਕੁੜੀ ਦੇ ਮਾਪੇ ਕੀ ਕਹਿੰਦੇ ਨੇ ਤੁਹਾਨੂੰ ਹੁਣ ਉਹ ਵੀ ਕਹਿੰਦੇ ਵੀ ਆਪਾਂ ਤੇਰੇ ਨਾਲ ਨਹੀਂ ਰਹਿਣ ਦੇਣੀ
ਜੋ ਮਰਜ਼ੀ ਹੋ ਜਾਏ ਤੈਨੂੰ ਕੁੜੀ ਨੇ ਘਰ ਨੀ ਦੱਸਿਆ ਸਰ ਮੈਂ ਆਪਣੇ ਘਰ ਦੱਸਿਆ ਨਾ ਮੈਂ ਜਦੋਂ ਲਵ ਮੈਰਿਜ ਕੀਤੀ ਮੈਂ ਆਪਣੇ ਲਵ ਬਾਰੇ ਘਰ ਦੱਸਿਆ ਮਿਲਵਾਇਆ ਜੀ ਆਹ ਕੁੜੀ ਆ ਮੇਰੇ ਘਰ ਰਹਿੰਦੀ ਇਹ ਹੁਣ ਕੁੜੀ ਨੂੰ ਸੋਚਣਾ ਜੀ ਤੇ ਕੁੜੀ ਦਾ ਹੁਣ ਇਹ ਸਾਰੀ ਜਗ੍ਹਾ ਤੁਸੀਂ ਮੇਰਾ ਕਸੂਰ ਕੱਢਣ ਨੇ ਜਦੋਂ ਹੋਲਡ ਨਮਸਤੇ ਜਦੋਂ ਤੁਸੀਂ ਵਿਆਹ ਕਰਾਇਆ ਕੁੜੀ ਮਾਂ ਪਿਓ ਨੇ ਦੱਸਿਆ ਤੁਹਾਡੇ ਘਰ ਆਉਂਦੀ ਰਹੀ ਹੈ ਰਹਿੰਦੀ ਰਹੀ ਹੈ ਤੂੰ ਦੱਸਿਆ ਕਿ ਮਾਂ ਬਾਪ ਦੇ ਕੋਲ ਸੌਂਦੀ ਰਹੀ ਹੈ ਆਈ ਅੰਡਰਸਟੈਂਡ ਬਟ ਜਦੋਂ ਤੁਸੀਂ ਵਿਆਹ ਕਰਾਇਆ ਲਾਵਾਂ ਲਈਆਂ ਉਸ ਦਿਨ ਆਪਣੇ ਮਾਂ ਬਾਪ ਨੂੰ ਤੁਸੀਂ ਕਿਉਂ ਲੈ ਕੇ ਗਏ ਯੂ ਟੈਲ ਮੀ ਹਾਂਜੀ ਦੱਸਦਾ ਕੁੜੀ ਕਹਿੰਦੀ ਕਿ ਮੇਰੇ ਮਾਂ ਪਿਓ ਨੀ ਆ ਰਹੇ ਤੇ ਕੋਈ ਨੀ ਤੂੰ ਵੀ ਰਹਿਣ ਦੇ ਕੋਈ ਨੀ ਆਪਾਂ ਫਰੈਂਡਸ ਵਗੈਰਾ ਕਰਕੇ ਤੇ ਆਪਾਂ ਕੋਰਟ ਮੈਰਿਜ ਆਹੀ ਕਰਨੀ ਆ ਏਦਾਂ ਹੀ ਕਰਨਾ ਵਾ ਨਹੀਂ ਕੁੜੀ ਕੁਛ ਵੀ ਕਹਿੰਦੀ ਤੁਸੀਂ 4 ਸਾਲ ਵੱਡੇ ਸੀਗੇ ਤੇ ਜ਼ਿੰਮੇਵਾਰੀ ਤੁਸੀਂ ਨਿਭਾਈ ਨਹੀਂ ਐਟ ਲੀਸਟ ਤੁਹਾਡੀ ਮਾਂ ਬਾਪ ਜ਼ਿੰਮੇਵਾਰ ਨਿਭਾਉਂਦਾ ਤੁਹਾਡਾ ਮਾਂ ਬਾਪ ਹੀ ਇੱਕ ਮਿੰਟ ਤੁਹਾਡੀ ਮਾਂ ਬਾਪ ਹੀ ਤੁਹਾਡਾ ਬਾਪ ਹੀ ਪੱਲਾ ਫੜਾ ਦਿੰਦਾ ਤੇ ਜ਼ਿੰਦਗੀ ਵਿੱਚ ਬਹੁਤ ਸਾਰੀ ਉਲਝਣਾਂ ਦਾ ਹੱਲ ਆਪਣੇ ਆਪ ਹੋ ਜਾਣਾ ਸੀਗਾ ਕਿ ਬੱਚੇ ਨੇ ਗਲਤੀ ਕੀਤੀ ਸੀ ਕਿ ਅਸੀਂ ਤੁਹਾਨੂੰ ਜਾਣਦੇ ਨਹੀਂ ਸੀਗੇ ਔਰ ਇਹਨਾਂ ਨੇ ਬੱਚੇ ਨੇ ਗਲਤੀ ਕੀਤੀ ਤੇ ਅਸੀਂ ਇਸ ਰਸ ਨੂੰ ਨਿਭਾਇਆ ਸਾਡੀ ਇਹ ਧੀ ਹੈ ਔਰ ਨੋਂਹ ਨਹੀਂ ਹੈ ਤੇ ਅਸੀਂ ਇਸ ਕਾਰਜ ਨੂੰ ਇਹਨਾਂ ਬੱਚਿਆਂ ਦੀ ਖੁਸ਼ੀ ਵਾਸਤੇ ਕੀਤਾ ਕਿ ਬੱਚੇ ਕਿਸੇ ਗਲਤ ਨਾ ਸਟੈਪ ਲੈ ਲੈਂਦੇ ਇਸ ਨੂੰ ਕਵਰ ਕਰ ਸਕਦੇ ਸੀਗੇ ਇਹ ਤੁਹਾਡੇ ਵਾਸਤੇ ਬਹੁਤ ਅੱਛੀ ਕਵਰੇਜ ਸੀਗੀ ਕਵਰ ਕਰ ਸਕਦੇ ਸੀਗੇ ਸਟੋਰੀ ਨੂੰ ਤੁਸੀਂ ਬਦਲ ਸਕਦੇ ਸੀਗੇ ਬਟ ਤੁਹਾਡੇ ਮਾਂ ਪਿਓ ਦਾ ਬਹੁਤ ਵੱਡਾ ਜਿਹੜਾ ਰੋਲ ਆ ਉਹ ਅਧੂਰਾ ਰਿਹਾ ਔਰ ਉਹਨਾਂ ਨੇ ਵੀ ਅਣਗਹਿਲੀ ਵਰਤੀ ਆ ਵਰਤੀ ਸਿਰਫ ਕੈਨੇਡਾ ਆਉਣ ਦੀ ਖਾਤਰ ਕੈਨੇਡਾ ਤੁਹਾਨੂੰ ਦਿਖਾਈ ਦਿੰਦਾ ਰਿਹਾ ਸਰ ਕੈਨੇਡਾ ਆਉਣ ਲਈ ਨਹੀਂ ਮੇਰੇ ਲਈ ਆ ਜੇ ਇੰਡੀਆ ਆ ਜੇ ਮੈਂ ਇੰਡੀਆ ਰੱਖ ਲੂੰਗਾ ਪਰ ਉਹ ਲੜਕੀ ਹੁਣ ਜਿਹੜਾ ਲੜਕਾ ਆ ਉਹ ਕਹਿੰਦਾ ਆ ਕਿ ਮੈਂ ਕਿਸੇ ਵੀ ਹਾਲਤ ਵਿੱਚ ਨਹੀਂ ਰਹਿਣ ਦੇਣਾ ਔਰ ਮੇਰੀ ਲਾਈਫ ਦੇ ਵਿੱਚ ਗੁਰਜੀਤ ਮੇਰੀ ਆਪਣੀ ਹੁਣ ਤੁਸੀਂ ਕਹਿ ਰਹੇ ਹੋ ਗੁਰਜੀਤ ਤੁਹਾਡੀ ਆ ਸੋ ਉਹਨੇ ਤੁਹਾਡੇ ਤੇ ਆਰਡੀ ਕੇਸ ਕਰ ਸਰ ਕੁੜੀ ਨੇ ਤੁਹਾਨੂੰ ਸਾਫ਼ ਕਾਲ ਤੇ ਕਿਹਾ ਤਾਂ ਮੇਰਾ ਤਾਂ ਹਸਬੰਡ ਹੀ ਨਹੀਂ ਹੈ ਤੁਹਾਨੂੰ ਮੈਂ ਪ੍ਰੂਫ ਦਿੱਤੇ ਸਾਰੇ ਆਈ ਐਂਡ ਉਹ ਕਹਿ ਸਕਦੇ ਚੁਆਇਸ ਹੈ ਉਹ ਕੁਝ ਵੀ ਕਹਿ ਦੇਵੇ ਪਰ ਤੁਹਾਡਾ ਵਿਆਹ ਹੋਇਆ ਮੈਂ ਮੰਨਦਾ ਆ ਲੀਗਲੀ ਤੌਰ ਤੇ ਤੁਸੀਂ ਉਹਦੇ ਹਸਬੰਡ ਹੋ ਹਾਲੇ ਵੀ ਹੋ ਪਰ ਉਹ ਕਹਿੰਦੀ ਕਿ ਮੈਂ ਐਕਸੈਪਟ ਨਹੀਂ ਕਰਦੀ ਸੋ ਵਾਟ ਵੀ ਕੈਨ ਡੂ ਤੁਸੀਂ ਇੱਕੋ ਇੱਕ ਕਰ ਸਕਦੇ ਤੁਸੀਂ ਪੁਲਿਸ ਨੂੰ ਕੇਸ ਸਾਡੇ ਕੋਲ ਹੈਲਪ ਲਈ ਆਏ ਹਾਂ ਤੁਸੀਂ ਹੈਲਪ ਲਈ ਆਏ ਤੁਸੀਂ ਆਪਣੇ ਮੈਂ ਸਰ ਫਾਦਰ ਸਾਹਿਬ ਡਿਪਰੈਸ਼ਨ 'ਚ ਰਹਿ ਰਹਿ ਕੇ ਐਕਸਪਾਇਰ ਹੋ ਗਏ ਲਾਸਟ ਅਸੀਂ ਤੁਹਾਡੀ ਹੈਲਪ ਕਰਨ ਨੂੰ ਤਿਆਰ ਹੈ ਸੁਣੋ ਗੱਲ ਤੁਹਾਡਾ ਜਿਹੜਾ ਕੋਈ ਵਕੀਲ ਹੈ ਨਾ ਹਾਂਜੀ ਤੁਸੀਂ ਵਕੀਲ ਕੀਤਾ ਹੋਇਆ ਆਪਣਾ ਜੀ ਜੀ ਸਰ ਆਪਣੇ ਵਕੀਲ ਨੂੰ ਕਹੋ ਕੱਲ ਨੂੰ ਅਰਲੀ ਮਾਰਨਿੰਗ ਉੱਠ ਕੇ ਕਿ ਕੈਨੇਡਾ ਗਵਰਨਮੈਂਟ ਨੂੰ ਲੈਟਰ ਲਿਖ ਦੇਣ ਕਿ ਇਹ ਮੇਰੇ ਨਾਲ ਮੈਰਿਡ ਹੈ ਜੀ ਤੇ ਤੁਸੀਂ ਆਪਣੇ ਪ੍ਰੂਫ ਮੈਰਿਜ ਸਰਟੀਫਿਕੇਟ ਆਪਣੇ ਵਿਆਹ ਦੀਆਂ ਫੋਟੋਆਂ ਜੀ ਸੋ ਉਹ ਤੁਸੀਂ ਪ੍ਰੋਸੀਡ ਕਰ ਦੋ ਇੱਥੋਂ ਦੀ ਤੁਸੀਂ ਸਾਨੂੰ ਕਾਲ ਕਰ ਲੈਣਾ ਸਾਡੀ ਟੀਮ ਨੂੰ ਦੱਸਿਆ ਕਿ ਤੁਸੀਂ ਸੀਬੀਐਸਸੀ ਤੇ ਆਰਸੀਐਮਪੀ ਨੂੰ ਇਹ ਲੈਟਰ ਲਿਖ ਦਿਓ ਕਿ ਇੰਨੀ ਤਰੀਕ ਨੂੰ ਮੇਰੇ ਨਾਲ ਇਹ ਮੈਰਿਜ ਕਰਾਈ ਸੀ ਤੇ ਇੰਨਾ ਮੈਂ ਪੈਸਾ ਖਰਚ ਕੀਤਾ ਆ ਜੀ ਠੀਕ ਹੈ ਤੇ ਇਹਦੀ ਜਿਹੜੀ ਆ ਪੁਲਿਸ ਨੂੰ ਕੰਪਲੇਂਟ ਕਰ ਦੋ ਕਿ ਆ ਅਸੀਂ ਕੰਪਲੇਂਟ ਜਿਹੜੀ ਆ ਕੈਨੇਡਾ ਗਵਰਨਮੈਂਟ ਨੂੰ ਵੀ ਕਰ ਚੁੱਕੇ ਆ ਤੇ ਲੋਕਲ ਪੁਲਿਸ ਨੂੰ ਵੀ ਤੁਸੀਂ ਆਪਣੇ ਥਾਣੇ ਵਿੱਚ ਏਅਰਪੋਰਟ ਦੇ ਦਿਓ ਤੇ ਕੁੜੀ ਦੇ ਥਾਣੇ ਵਿੱਚ ਵੀ ਏਅਰਪੋਰਟ ਦੇ ਦਿਓ ਜੀ ਟੀਮ ਲੀਵ ਤੋਂ ਸ਼ੀਸ਼ ਜੀ ਪਹੁੰਚੇ ਨੇ ਸਟੋਰੀ ਨੂੰ ਬਾਈਂਡ ਅਪ ਬਸ ਆਲਮੋਸਟ ਤੇ ਕਿਉਂਕਿ ਕੱਲ ਨੂੰ ਜੇ ਗੁੱਡੀ ਅਪਰੋਚ ਕਰਦੇ ਤਾਂ ਕੰਟੀਨਿਊ ਕਰਾਂਗੇ ਜੀ ਅਦਰਵਾਈਜ਼ ਅਸੀਂ ਇਸ ਨੂੰ ਵਾਈਂਡ ਅਪ ਕਰ ਰਹੇ ਬੜੀ ਮਿਹਰਬਾਨੀ ਜੇ ਤੁਸੀਂ ਨਸ਼ੇ ਤੰਗ ਕਰ ਚੁੱਕੇ ਹੋ ਤਾਂ ਆਪਣੇ ਨਸ਼ੇ ਦੀ ਗੋਲੀਆਂ ਖਾਣੀ ਚਾਹੁੰਦੇ ਹੋ ਨਸ਼ੇ ਲੈਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰੋ ਆ ਹੋਲਡਰ ਪੀਸ